ਸਤਿ ਸ਼੍ਰੀ ਅਕਾਲ ਜੀ ਦਾ ਅਨਮਿਊਟੇ ਤੁਹਾਡਾ ਸਭ ਦਾ ਸਵਾਗਤ ਹੈ ਤਾਂ JLPL ਗੋਂਦਾ ਪੰਜਾਬ ਦੇ ਆਡੀਸ਼ਨਸ ਲੈ ਕੇ ਪਹੁੰਚ ਚੁੱਕੇ ਹਾਂ ਬਠਿੰਡਾ ਸ਼ਹਿਰ 'ਚ माझे की धरती तो मालवे की धरती तक पहुंच चुके हैं। माझे च JLPL गौंदा पंजाब नू काफ़ी भरवा हुंगारा मिलिया सी ते माझे वालियां दा काफ़ी जोश ते उन्हां च काफ़ी तैयारी भी देखने नू मिली सी। सो अज बठिंडा पहुंचे हाँ, बठिंडा की धरती ते मालवे की धरती ते पहुंचे हाँ ते देखदे हाँ कि गौंदा पंजाब इत्थों किन्ना क हुनर लैके अपने नाल जांदा है। सोना नहीं मन दा युग बीत गए व्या सजना रल कठिया बइए लोकां दियां रोण अखियां साडा रोंदा है दिल माया चनवे। बठिंडा से इस वक्त साढ़े नाल ने जरनैल कुमान जी, तो सर सब तो पहले तो बठिंडा आके कहो जहा लग रहा? देखो पंजाब तो पंजाबियों का है, मतलब चाहे बठिंडे हुए चाहे अमृतसर हुए जलंधर हुई है, सुकून तो होंगी है, निघ होंगी अपन की, पर बठिंडा मालवे का इलाका मनिया जाता है, साडा आपका इलाका मालवा है, तो एक होर तरह निघ होंगी है। बठिंडे असं बहुत कष्ट बेचिया हुई भी लगता कि भी बठिंडा अपने वर्ग है। सब तो पहला तो गौंदा पंजाब के एडिशन अज जज करना है, वो कहो जहा लग रहा? मैम बहुत सब तो पहला तो सारियां नू मेरे वालों सत श्री अकाल। मैं किरना खान, पंजाबी लोक गायिका एंड प्लेबैक। मैं बहुत वधिया लग रहा है कि अज सानू साढ़े सतिकारयोग जरनैल कुमान जी द्वारा जो ये प्रोग्राम स्टार्ट किया जा रहा गौंदा पंजाब JLPL वालों, तो उहदे विच सानू जजमेंटली बुलाया गया, बहुत वधिया लग रहा मैम। ਤੁਸੀਂ ਬਠਿੰਡੇ ਦੇ ਹੋ, ਹੈ ਨਾ, ਬਠਿੰਡੇ ਤੁਸੀਂ ਜਾਣਦੇ ਹੋ ਇੱਥੇ ਦੇ ਸ਼ਹਿਰ ਨੂੰ, ਟੈਲੈਂਟ ਨੂੰ, ਤਾਂ ਕੀ ਕਹੋਗੇ ਕਿ ਅੱਜ ਬਠਿੰਡੇ 'ਚੋਂ ਕਿਹੋ ਜਿਹਾ ਟੈਲੈਂਟ ਆਏਗਾ? ਤੁਸੀਂ ਦੱਸੋ ਤੁਸੀਂ ਇੱਥੋਂ ਦੇ ਹੋ। ਬਠਿੰਡਾ ਪਹਿਲਾਂ ਵੀ ਇੱਕ ਜੁਗ ਰਿਹਾ ਹੈਗਾ, ਬੜੇ ਅੱਛੇ ਅੱਛੇ ਗੀਤਕਾਰ ਹੈ। ਮਾਲਵੀ ਦੀ ਜਿਹੜੀ ਸੱਚੀ ਮੁੱਚੀ ਦੀ ਗੀਤਕਾਰੀ ਆ ਉਹ ਬਠਿੰਡੇ ਤੋਂ ਸ਼ੁਰੂ ਹੁੰਦੀ ਆ। ਅੱਜ ਫਿਰ ਸਾਡਾ ਮਾਣ ਵਧਾਇਆ ਜਰਨੈਲ ਘੁਮਾਣ ਸਾਹਿਬ ਨੇ ਇਹ ਪ੍ਰੋਗਰਾਮ ਲਿਆ ਕੇ, ਅਸੀਂ ਬਹੁਤ ਮਸ਼ਕੂਰ ਹਾਂ ਇਹਨਾਂ ਦੇ ਵੀ ਅਤੇ ਇਸ ਪ੍ਰੋਗਰਾਮ ਦੇ। ਕਿੱਥੋਂ ਆਏ? ਬਠਿੰਡੇ ਤੋਂ ਜੀ। ਗੁਲਾਬਗੜ੍ਹ ਪਿੰਡ ਜੀ, ਬਠਿੰਡਾ। ਬਰਕੰਦੀ ਤੋਂ ਆਏ? ਪਿੰਡ ਬਰਕੰਦੀ ਤੋਂ ਜੀ। ਕੋਟਲੀ ਤੋਂ? ਮਾਨਸਾ ਪੰਜਾਬ। ਰਾੜ ਸ੍ਰੀ ਮੁਕਤਸਰ ਸਾਹਿਬ ਤੋਂ ਜੀ। ਮੈਂ ਲੌਂਗੋਵਾਲ ਤੋਂ ਆਈ। ਮੈਂ ਮਲੋਟ ਤੋਂ ਬਿਲੋਂਗ ਕਰਦਾ। ਮੈਂ ਸਾਦਿਕ ਤੋਂ, ਫਰੀਦਕੋਟ ਡਿਸਟ੍ਰਿਕਟ। ਮੈਂ ਇੱਥੋਂ ਬਠਿੰਡਾ ਲੋਕਲ ਦਾ ਰਹਿਣ ਵਾਲਾ ਜੀ। ਗਾਉਣ ਨੂੰ ਹੈ ਦਿਲ ਮੇਰਾ ਕਰਦਾ, ਕੱਗਾ ਕਰਦਿਆਂ ਕੋਲੋਂ ਮੈਂ ਡਰਾਂ, ਨੰਗੇ ਵਾਂਗੂ ਹੋ ਕੇ ਖਾਲੀ ਮੈਂ ਬਣਾਇਆ ਦਿਲ, ਜਾਨੀ ਤਾਈਓ ਪਿਆਰੇ ਉਹਨੂੰ ਬਾਲਾ ਹੀ ਕਰਾਂ। ਸ਼ਾਇਦ ਫਿਰ ਇਸ ਜਨਮ ਮੇ ਮੁਲਾਕਾਤ ਹੋ ਨਾ ਹੋ, ਮੈਨੂੰ ਤੇਰੇ ਦੇਖਣ ਦੇ ਚਾਂ, ਹੋ ਤਾਨੇ ਮੈਨੂੰ ਮਾਰ ਦੀਆਂ ਸਖੀਆਂ ਨੇ ਸਾਰੀਆਂ, ਮੇਰਾ ਨਹੀਂ ਤੇ ਮਾਰ ਮੁਕਾ। ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। JLPL ਗੌਂਦਾ ਪੰਜਾਬ ਦੇ ਆਡੀਸ਼ਨ 'ਚ ਅੱਜ ਅਸੀਂ ਬਠਿੰਡਾ ਪਹੁੰਚੇ ਹਾਂ, ਤਾਂ ਪਹਿਲਾਂ ਵੀ ਗੀਤਕਾਰ ਮਿਲਣੀਆਂ ਹੋ ਚੁੱਕੀਆਂ ਨੇ ਇੱਥੇ, ਅੱਜ ਫਿਰ ਗੀਤਕਾਰ ਮਿਲਣੀ ਕਰਵਾਈ ਗਈ ਹੈ। ਅੱਜ ਦੀ ਗੀਤਕਾਰ ਮਿਲਣੀ 'ਚ ਮਤਲਬ ਗੀਤਕਾਰਾਂ ਨੂੰ ਕੀ ਦੱਸਿਆ ਗਿਆ ਅਤੇ ਕੀ ਨਵੀਂ ਉਮੀਦ ਉਹਨਾਂ ਦੀ? ਜਦੋਂ ਪਹਿਲਾਂ ਆਪਾਂ ਗੀਤਕਾਰ ਮਿਲਣੀਆਂ ਕੀਤੀਆਂ ਸੀ ਉਦੋਂ ਆਪਾਂ ਨੇ ਕਿਹਾ ਸੀ ਸਾਨੂੰ ਗਾਣੇ ਦਿਓ, ਅਸੀਂ ਸ਼ੋਅ ਲੈ ਕੇ ਆ ਰਹੇ ਹਾਂ, ਇਹਦੇ 'ਚ ਤੁਹਾਡੇ ਗਾਣਿਆਂ ਨੂੰ ਨਵੀਆਂ ਤਰਜ਼ਾਂ ਦੇ ਵਿੱਚ ਨਵੇਂ ਕਲਾਕਾਰ ਗਾਉਣਗੇ। ਅਤੇ ਅੱਜ ਇੱਥੇ ਜਿਹੜੇ ਗੀਤਕਾਰ ਸੱਜਣ ਆਏ ਨੇ ਕੁਛ ਤਾਂ ਇੱਦਾਂ ਦੇ ਨੇ ਜਿਹਨਾਂ ਨੂੰ ਪਹਿਲਾਂ ਨਹੀਂ ਪਤਾ ਲੱਗਿਆ ਗੀਤਕਾਰ ਮਿਲਣੀ ਦਾ, ਆਡੀਸ਼ਨ ਕਰਕੇ ਪਤਾ ਲੱਗਿਆ, ਅਤੇ ਕਰੀਬ ਕਰੀਬ ਦਰਜਨ ਦੇ ਕਰੀਬ ਇਹੋ ਜਿਹੇ ਗੀਤਕਾਰ ਆਏ ਨੇ ਜਿਹੜੇ ਨੇ ਆਪਦੇ ਗਾਣੇ ਉਹਨਾਂ ਮਿਲਣੀਆਂ ਤੋਂ ਬਾਅਦ ਸਾਨੂੰ ਭੇਜੇ।
उन्हां दे गाने सिलेक्ट होए, तुहाडा कॉन्फिडेंस बने कि जिथे साडे गाने गए ने आपदे परिवार वांगू गए है, साडे गाने सेफ ने, उत्थे सुरक्षित है, उन्हां लोकां कोले गए ने जिहड़े कि गीतकार की जिहड़ी अबदी कलम की कीमत पाउण जाणदे आ कि उहनूं इहनां दी इत्थे आउणा, इहनां दे कदमां दी जिहड़ी आहट हैगी, इहने आ के दस्सता कि जिहड़ा जेल पिल गाउंदा पंजाब शो दा कंसैप्ट हैगा, आइडिया हैगा, विचार हैगा, उह सचमुच उहदी बहुत वड्डी लोड़ सी। इत्थे हरेक दे सुपनिआं नूं इक जगह मिल रही है। अज कुड़ियां दी गिनती ज़्यादा होगी पिछे दे मुकाबले? देखो मैं जित कुड़ियां दी गल करी ते फीमेल दे विच वी इक क्रेज हैगा गाउंदा पंजाब नूं लैके, बहुत हिट कलाकार इस इलाके ने दित्ते। इस इलाके की खासियत रही है एक गायकी की, जैसे चाहे वह मेल से या फीमेल सी, तो JLPL गौंदा पंजाब च लगातार कंटेस्टेंट्स पहुँच रहे हैं, ऑडिशन्स लिए अंदर जा रहे हैं। साढ़े नाल एक कंटेस्टेंट ने, उन्होंने गल करते हैं। सर थोड़ा की नाम? सत श्री अकाल, मेरा नाम लवली है। मैं लवली माऊना। की किन्नी एज है थोड़ी? मैं 24-25। ओके, नाल और की काम कर दे? मैं जियो विच कस्टमर केयर हूं। मैम नहीं, पहला भी किसी शो च गए हो या फिर पहली बार इत्थे आए? नहीं मैम, फर्स्ट टाइम मैं ऑडिशन देने आया, पहला कदे कोई ऑडिशन नहीं दिता हैगा। ठीक है, तो फिर असी जरूर एक गाना सुनना चाहवांगे। हां जी मैम जरूर। मैं उड़ा उठिया सवेरे अड़ा अख खुल दीड़ी, इक मुट्टे आर ससा सोनी अत दी, हाँ हाथ चक के कक्का कलोल कर दी, खखा खंग पैंदी जद मैनू हो तक दी, गग्गा गौण नू ऐ चित मेरा करदा, गौण नू ऐ दिल मेरा करदा, कग्गा कर दया कोलों मैं डरा, वांगू होके खाली मैं बनाया दिल जानी ताइयों प्यारे उनू बाड़ा ही करा, वांगू होके खाली मैं बनाया दिल जानी ताइयों प्यारे उनू बाड़ा ही करा। सो साढ़े नाल एक छोटा जिहा कंटेस्टेंट खड़ा है, उन्हां नाल गल करदे आ। की नाम है थोड़ा? साहिल। कित्थों आए हो? मानसा पंजाब। किन्नी एज है? 14। 14, ओके। सो सिंगिंग कदों तो स्टार्ट कीती सी? मैं जदों मैं 10 ईयर्स दा सी उदों मैं सिंगिंग स्टार्ट कीती सी। अच्छा, ते घर दे सपोर्ट करदे ने, फैमिली सपोर्ट करदी है कि हाँ सिंगिंग करो, या पढ़ाई वल पढ़ाई पढ़न नूं कहिंदे ने? ना जी, दोनों च सपोर्ट करदे ने, पढ़ाई च भी म्यूजिक च भी। अच्छा, घर दे भी गाउंदे ने या कित्थों सिखिया इह? मैं कित्थों सिखिया इह? किन्ना कु सिखिया? रिंकू जस्सल तों सिखिया जी, मानसा च रहिंदे ने उह, ते उहनां तों मैं म्यूजिक सिखिया सी। ज़्यादा पढ़ाई वधिया लगती या गाना वधिया लगता? दोनों। ओ रब्बा विछड़ जावे जे यार तेरा, पता लग जे विछोड़ा की है, तैनू कहना पै जू दुनिया नू, महिवाज न लगदा जी। ਅਸੀਂ ਸਿੱਧੂ ਬਾਈ ਨੂੰ ਗਾਣਾ ਡੈਡੀਕੇਟ ਕਰਨ ਜਾਂਦੇ ਕੀ? ਛੋਟੀਆਂ ਸੋਚਾਂ ਨੂੰ ਪਚੇ ਨਾ, ਮੁੰਡਾ ਦੇਸੀ ਦੇ ਕੇ ਉਹ ਵਾਂਗੂ ਨੀ, ਮੋਢੇ ਜੀ ਦੇ ਆ ਮਡੀਰ ਕੁੱਟਦੀ, ਮੈਨੂੰ ਮੰਨਦਾ ਏ ਪਿਓ ਵਾਂਗੂ ਨੀ, ਉਹ ਅਣਖੀਆ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ, ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਅੱਛਾ, ਤੇ ਸਿੱਧੂ ਦਾ ਗਾਣਾ ਗਾਇਆ, ਸਿੱਧੂ ਨੂੰ ਆਈਡਲ ਮੰਨਦੇ? ਹਾਂਜੀ ਹਾਂਜੀ। ਤੁਸੀਂ? ਮੈਂ ਜਦੋਂ ਦੇ ਆਏ ਨੇ ਉਹ ਸੋਹਾਈ ਤੋਂ ਵੀ ਪਹਿਲਾਂ ਉਹਨਾਂ ਦਾ ਇੱਕ ਰਮਾਨ ਗਾਣਾ ਆਇਆ ਸੀਗਾ, ਲੀਕ ਹੋਇਆ ਸੀਗਾ ਜੋ, ਹੈ ਨਾ, ਸ਼ੁਰੂ ਤੋਂ ਕਾਫੀ ਉਹਨਾਂ ਨੇ ਸੁਣਿਆ, ਮਤਲਬ ਹੈ ਨਹੀਂ ਸੀਗਾ ਕੋਈ ਐਪ ਜਿਹਾ, ਹੈ ਨਾ, ਅਤੇ ਨਾ ਆਪਾਂ ਕਹਿ ਸਕਦੇ ਵੀ ਹੋਊਗਾ, ਕਿਉਂਕਿ ਇਸ ਕਰਕੇ ਆਈਡਲ ਮੰਨਣ ਤਾਂ ਫਿਰ ਉਹ ਤਾਂ ਹੋ ਗਿਆ ਸੀਗਾ, ਉਹ ਨੈਚੁਰਲ ਜੀ ਗੱਲ ਹੋ ਗਈ ਸੀਗੀ, ਹੈ ਨਾ, ਕਿ ਆਪਾਂ ਕਹਿ ਸਕਦੇ ਹਾਂ ਵੀ ਉਹਦੀ ਮਾਤਾ ਜੀ ਹੈ ਨਾ ਕਿੰਨਾ ਕਹਿੰਦੇ ਆ ਵੀ ਨਾ ਕਰੋ, ਪਰ ਫਿਰ ਵੀ ਲੋਕਾਂ ਦੀ ਆਪਦੀ ਮਾਤਾ ਹੈਗੀ, ਜਿੰਨੀ ਕੁ ਹੁੰਦੀ ਆ ਵਰਤ ਲੈਂਦੇ ਆ ਜੀ। JLPL ਗਾਉਂਦਾ ਪੰਜਾਬ ਦੇ ਆਡੀਸ਼ਨਸ ਜਾਰੀ ਨੇ, ਰਜਿਸਟ੍ਰੇਸ਼ਨਸ ਹੋ ਰਹੀਆਂ ਨੇ ਅਤੇ ਕੰਟੈਸਟੈਂਟਸ ਲਗਾਤਾਰ ਆ ਰਹੇ ਨੇ। ਮੇਰੇ ਪਿੱਛੇ ਤੁਸੀਂ ਲਾਈਨ ਦੇਖ ਸਕਦੇ ਹੋ ਕਿ ਪ੍ਰੀ ਆਡੀਸ਼ਨਸ ਲਈ ਕੰਟੈਸਟੈਂਟਸ ਲਾਈਨ ਲਗਾ ਕੇ ਖੜ੍ਹੇ ਨੇ ਅਤੇ ਅੰਦਰ ਜਾਣ ਲਈ ਤਿਆਰ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਸੋ ਕੀ ਨਾਮ ਹੈ ਤੁਹਾਡਾ? ਮੈਮ ਸੋਨੀਆ ਰਾਣੀ। ਕਿੱਥੋਂ ਆਇਓ? ਮੈਮ ਬੁਢਲਾੜਾ, ਡਿਸਟ੍ਰਿਕਟ ਮਾਨਸਾ। ਅੱਛਾ, ਅਤੇ ਕਿੱਥੋਂ ਸੁਣਿਆ ਸੀ ਗਾਉਂਦਾ ਪੰਜਾਬ ਬਾਰੇ ਅਤੇ ਅੱਜ ਆਡੀਸ਼ਨ ਦੇਣ ਆਏ?
ਮੈਂ ਫੇਸਬੁੱਕ ਤੇ ਦੇਖਿਆ ਸੀ ਹਾਂਜੀ ਅਸੀਂ ਪਿੰਡ ਪੂਲੇ ਤੋਂ ਆਏ ਹਾਂ ਜੀ ਅਤੇ ਮੇਰਾ ਨਾਮ ਜਸਮੇਲ ਸਿੰਘ ਹੈ ਉਫ ਜਸ ਲਖਾਰੀ ਅਤੇ ਫੇਸਬੁੱਕ ਤੋਂ ਇਹਨਾਂ ਦਾ ਦੇਖਿਆ ਸੀਗਾ ਅਤੇ ਉੱਥੋਂ ਦੇਖ ਕੇ ਪਹਿਲਾਂ ਰਾਈਟਰ ਦਾ ਸੀਗਾ ਨਾਲ ਰਾਈਟਰ ਵੀ ਹਾਂ ਮੈਂ ਸਿੰਗਰ ਵੀ ਹਾਂ ਘਰਦੇ ਸਪੋਰਟ ਕਰਦੇ ਹਾਂ ਘਰਦੇ ਸਪੋਰਟ ਕਰਦੇ ਆ ਮੰਮੀ ਜ਼ਿਆਦਾ ਸਪੋਰਟ ਕਰਦੇ ਆ ਬਾਕੀ ਫੈਮਿਲੀ 'ਚ ਹੋਰ ਕੋਈ ਨਹੀਂ ਸਪੋਰਟ ਕਰ ਰਿਹਾ ਤਾਂ ਤੁਸੀਂ ਤਿਆਰ ਸ਼ਿਆਰ ਹੋ ਕੇ ਆਇਓ ਪੂਰੇ ਅੰਦਰ ਜਾ ਕੇ ਤਿਆਰੀ ਹੈ ਪੂਰੀ ਅੰਦਰ ਜਾ ਕੇ ਗਾਣਾ ਹਾਂਜੀ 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 ਕਿੰਨੀ ਕੁ ਤਿਆਰੀ ਪੂਰੀ ਤਿਆਰੀ ਹੈ ਫੋਲੀ ਆਪਣੀ ਜਨਤਾ ਜੀ ਪੂਰੀ ਕਰਕੇ ਆਏ ਹਾਂ ਕਿੱਥੋਂ ਆਏ ਹੋ ਤੇ ਕੀ ਨਾਮ ਹੈ ਪਿੰਡ ਸੇਵਾ ਕਲਾਂ ਜੀ ਨਾਮ ਕਰਨੈਲ ਸਿੰਘ ਹੈ ਜੀ ਤੇ ਕਦੋਂ ਤੋਂ ਸਿੰਗਿੰਗ ਕਰਦੇ ਹੋ ਜਾਂ ਲਿਖਦੇ ਹੋ ਸਿੰਗਿੰਗ ਕਰਦੇ ਹਾਂ ਰੈਕਟਰ ਵੀ ਹਾਂ ਜੀ ਕੰਪੋਜ਼ ਵੀ ਕਰਦੇ ਹਾਂ ਸਭ ਕੁਝ ਕਰਦੇ ਹਾਂ ਜੀ ਵਧੀਆ ਲੱਗਾ ਕਿ ਗਾਉਂਦਾ ਪੰਜਾਬ ਨੇ ਤਿੰਨ ਜਾਣਿਆਂ ਨੂੰ ਮੌਕਾ ਦਿੱਤਾ ਇੱਕ ਸ਼ੋਅ ਹਾਂਜੀ ਜੀ ਬਹੁਤ ਵਧੀਆ ਜੀ ਮੈਂ ਤਾਂ ਥੈਂਕਸ ਕਰਦਾ ਜੀ ਇਹਨਾਂ ਦਾ ਜਿਹੜੇ ਸਾਡੇ ਵਰਗੇ ਜਿਹੜੇ ਉੱਭਰਦੇ ਨਵੇਂ ਕਲਾਕਾਰਾਂ ਨੂੰ ਮੌਕਾ ਦੇ ਰਹੇ ਨਵੇਂ ਰਾਈਟਰਾਂ ਨੂੰ ਜੀ ਬਹੁਤ ਬਹੁਤ ਥੈਂਕਸ ਕਰਦਾ ਜੀ ਨਾਮ ਕੀ ਲੈ ਜੀ ਪਿੰਡ ਸੇਮਾ ਅਤੇ ਜੇ ਐੱਲ ਪੀ ਐੱਲ ਗਾਉਂਦਾ ਪੰਜਾਬ ਵਿੱਚ ਆ ਕੇ ਬਹੁਤ ਖੁਸ਼ ਹਾਂ ਜੀ ਪੰਜਾਬ 'ਚ ਰਹਿੰਦੇ ਹਾਂ ਪੰਜਾਬੀ ਨੂੰ ਪਿਆਰ ਕਰਦੇ ਹਾਂ ਸਾਡੀ ਸੋਚ ਹੈ ਕਿ ਚੰਗਾ ਲਿਖੀਏ ਵਧੀਆ ਲਿਖੀਏ ਵੀ ਜੋ ਸਾਡੇ ਪਰਿਵਾਰ ਦੇ ਵਿੱਚ ਧੀਆਂ ਭੈਣਾਂ ਬਹਿ ਕੇ ਸੁਣ ਸਕਣ ਕਿ ਜਿਉਂਦਾ ਰਹੇਗਾ ਸੰਗੀਤ ਰਾਗੀ ਢਾਡੀ ਜਿਉਂਦੇ ਰਹਿਣਗੇ ਲੋਕ ਗੀਤਾਂ ਨਾਲ ਦਾਦਾ ਦਾਦੀ ਜਿਉਂਦੇ ਰਹਿਣਗੇ ਪਰ ਪਰ ਵੰਡੋ ਮੁੱਠੀਆਂ ਪਿਆਰੇ ਨੂੰ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ ਲਿਖਦੇ ਹੋ ਜਾਂ ਗਾਉਂਦੇ ਵੀ ਹੋ ਲਿਖਦੇ ਵੀ ਹੈ ਜੀ ਗਾਉਂਦੇ ਵੀ ਤਾਂ ਦੇਖ ਸਕਦੇ ਹਾਂ ਕਿ ਕੰਟੈਸਟੈਂਟਸ ਲਗਾਤਾਰ ਜਾ ਰਹੇ ਨੇ ਪੂਰੀ ਪੂਰੀ ਤਿਆਰੀ ਹੈ ਇਹਨਾਂ ਦੀ ਪੂਰੇ ਜੋਸ਼ ਨਾਲ ਜਾ ਰਹੇ ਨੇ ਕਿੱਥੋਂ ਆਏ ਪਿੰਡ ਬਰਕੰਦੀ ਤੋਂ ਜੀ ਬਠਿੰਡਾ ਦਾ ਹੀ ਪਿੰਡ ਆ ਕੀ ਨਾਮ ਹੈ ਤੁਹਾਡਾ ਜਸਵੀਰ ਕੌਰ ਤੁਸੀਂ ਸੁਖਵੀਰ ਬਰਕੰਦੀ ਤੋਂ ਆਈ ਹੈ ਜੀ ਸਿਸਟਰਸ ਦੋਨੋਂ ਨੇ ਅੱਛਾ ਤੁਸੀਂ ਸਿਸਟਰਸ ਹੋ ਹਾਂਜੀ ਦੋਵੇਂ ਸਿਸਟਰਸ ਨੂਰਾ ਸਿਸਟਰਸ ਤੋਂ ਨਹੀਂ ਜੀ ਉਹ ਤਾਂ ਨਹੀਂ ਹਲੇ ਹੈਗੇ ਕੁਝ ਗਾ ਕੇ ਸੁਣਾ ਦਿਓ ਇਕੱਠੇ ਵੀ ਲੱਗ ਜਾ ਗਲੇ ਕੇ ਫਿਰ ਹਸੀ ਰਾਤ ਹੋ ਨਾ ਹੋ ਸ਼ਾਇਦ ਫਿਰ ਇਸ ਜਨਮ ਮੇ ਮੁਲਾਕਾਤ ਹੋ ਨਾ ਹੋ ਲੱਗ ਜਾ ਗਲੇ ਜੀਐਲਪੀਐਲ ਗਾਉਂਦਾ ਪੰਜਾਬ ਦੇ ਬਠਿੰਡਾ 'ਚ ਆਡੀਸ਼ਨਸ ਚੱਲ ਰਹੇ ਨੇ ਕੰਟੈਸਟੈਂਟਸ ਲਗਾਤਾਰ ਅੰਦਰ ਜਾ ਰਹੇ ਨੇ ਆਡੀਸ਼ਨਸ ਦੇ ਕੇ ਬਾਹਰ ਆ ਰਹੇ ਨੇ ਤਾਂ ਮੇਰੇ ਨਾਲ ਇੱਕ ਕੰਟੈਸਟੈਂਟ ਖੜੇ ਨੇ ਕੀ ਨਾਮ ਹੈ ਤੁਹਾਡਾ ਮੈਮ ਹਰਮਨ ਆਡੀਸ਼ਨ ਦਿਆ ਹੈ ਹਾਂਜੀ ਸੈਕਿੰਡ ਰਾਊਂਡ ਵੀ ਹੋ ਗਿਆ ਹਾਂਜੀ ਕਿੱਦਾਂ ਦਾ ਰਿਹਾ ਪਹਿਲਾਂ ਤੇ ਬਹੁਤ ਵਧੀਆ ਸੀ ਬਹੁਤ ਜ਼ਿਆਦਾ ਵਧੀਆ ਅੱਛਾ ਅਤੇ ਕਦੋਂ ਤੋਂ ਸਿੰਗਿੰਗ ਸਟਾਰਟ ਕੀਤੀ ਕਦੋਂ ਸੋਚਿਆ ਸੀਗਾ ਕਿ ਮੈਂ ਸਿੰਗਿੰਗ 'ਚ ਹੀ ਜਾਣਾ ਬਚਪਨ ਤੋਂ ਹੀ ਬਚਪਨ ਤੋਂ ਹੀ ਕਿਤੋਂ ਸਿੱਖਿਆ ਜਾਂ ਫਿਰ ਘਰ ਦੇ ਵਿੱਚ ਗਾਉਂਦੇ ਸੀ ਮੈਮ ਪਹਿਲਾਂ ਤਾਂ ਕਦੇ ਨਹੀਂ ਸਿੱਖਿਆ ਪਰ ਹੁਣ ਪਲੱਸ ਵਨ ਜਾ ਕੇ ਮਿਊਜ਼ਿਕ ਮਿਲਿਆ ਮੈਨੂੰ ਪਹਿਲਾਂ ਨਹੀਂ ਕਦੇ ਸਿੱਖਿਆ ਅੱਛਾ ਤਾਂ ਕਿਹੜਾ ਗਾਣਾ ਸੁਣਾਇਆ ਸੀ ਉਹ ਥੋੜ੍ਹਾ ਜਿਹਾ ਸਾਡੇ ਸਰੋਤਿਆਂ ਨੂੰ ਵੀ ਸੁਣਾ ਦਿਓ ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ ਬੇਬੇਈਮਾਨਾ ਬੇਬੇਈਮਾਨਾ ਵੇ ਹਰ ਜਾਈ ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ ਕੌਂਦਾ ਪੰਜਾਬ ਬਾਰੇ ਕਿੱਥੋਂ ਸੁਣਿਆ ਸੀ ਮੈਮ ਟੀਵੀ 'ਤੇ ਐਡ ਦੇਖੀ ਸੀ ਤੁਹਾਡੇ ਮਦਰ ਵੀ ਆਏ ਨੇ ਮਦਰ ਨਾਲ ਵੀ ਗੱਲ ਕਰਦੇ ਹਾਂ ਕੀ ਹੈ ਜਦੋਂ ਹੁਣ ਅੱਜ ਆਡੀਸ਼ਨ ਦੇਣਗੇ ਜਦੋਂ ਅੰਦਰ ਆਡੀਸ਼ਨ ਦੇ ਰਹੇ ਸੀ ਉਸ ਵਕਤ ਕੀ ਚੱਲ ਰਿਹਾ ਸੀ ਮਨ ਦੇ ਵਿੱਚ ਉਸ ਵਕਤ ਚੱਲ ਰਿਹਾ ਸੀ ਵੀ ਪਤਾ ਨਹੀਂ ਕਿਵੇਂ ਹੋਊਗਾ ਹਾਂ ਕੋਈ ਮੁਸ਼ਕਿਲ ਆਈ ਕਦੀ ਕਿ ਅੱਗੇ ਲਿਜਾਣ ਲਈ ਕਦੀ ਕੋਈ ਮੁਸ਼ਕਿਲ ਆਈ ਇੱਦਾਂ ਮੁਸ਼ਕਿਲਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ ਫਿਰ ਵੀ ਲੜ ਕੇ ਮਤਲਬ ਲੈ ਆਏ ਹਾਂਜੀ ਕਹਿੰਦੇ ਸੀ ਨਹੀਂ ਜਾਣਾ ਦੂਰ ਹੈ ਵੀ ਅਸੀਂ ਆਖਾਂ ਕੋਈ ਗੱਲ ਨਹੀਂ ਜਾ ਸਕਦੇ ਹਾਂ ਕਿਤੇ ਵੀ ਜਾ ਸਕਦੇ ਹਾਂ ਇਹਨੂੰ ਅੱਗੇ ਲਿਆਉਣ ਵਾਸਤੇ ਕਿੱਦਾਂ ਦਾ ਗਾਉਂਦੀ ਹੈ ਬਹੁਤ ਵਧੀਆ ਜੀ ਇਸ ਬਾਰੇ ਕੀ ਕਹੋਗੇ ਕਿ ਜਿਹੜੇ ਲੋਕ ਕਹਿ ਦਿੰਦੇ ਨੇ ਕਿ ਕੁੜੀਆਂ ਨੂੰ ਮਤਲਬ ਤੁਸੀਂ ਨਾ ਜਾਓ ਤੁਸੀਂ ਹਲੇ ਇਹ ਕੰਮ ਕਰ ਲਓ ਹਲੇ ਸਿੰਗਰ ਸਿੰਗਿੰਗ 'ਚ ਕੀ ਜਾਣਾ ਹੈ ਨਾ ਅਸੀਂ ਤਾਂ ਇਹੀ ਕਹਾਂਗੇ ਵੀ ਅੱਗੇ ਜਾਓ ਆਪਦਾ ਵਧੀਆ ਕੋਈ ਨਾਮ ਰੋਸ਼ਨ ਕਰੋ ਕੰਮ ਵਧੀਆ ਕਰੋ ਕਈ ਜਾਣਦੇ ਜਿਹੜਾ ਜੋ ਵੀ ਕਹਿੰਦਾ ਗਾ ਸਭ ਤੋਂ ਪਹਿਲਾਂ ਤਾਂ ਕਿੱਦਾਂ ਦਾ ਲੱਗਾ ਜਿੱਦਾਂ ਉਹਨਾਂ ਨੇ ਕਹਾਇਆ ਜੀ ਮੇਰਾ ਨਾਮ ਕਿਰਨਪਾਲ ਕੌਰ ਹੈ ਜੀ ਬਹੁਤ ਹੀ ਵਧੀਆ ਲੱਗਿਆ ਇੰਨੀ ਖੁਸ਼ੀ ਹੋ ਰਹੀ ਹੈ ਕਿ ਅੱਜ ਇਸ ਖੁਸ਼ੀ ਦੀ ਉਮੀਦ ਦੇ ਵਿੱਚ ਆਏ ਸੀ ਕਿਉਂਕਿ ਕਿਤੇ ਨਾ ਕਿਤੇ ਇਸ ਦੀ ਆਵਾਜ਼ ਦੇ ਵਿੱਚ ਨਾ ਉਹ ਟੈਲੈਂਟ ਝਲਕਦਾ ਸੀ ਇਹੀ ਦੁਆਵਾਂ ਨੇ ਜੀ ਇੱਕ ਵੱਡੀ ਸਿਸਟਰ ਦੇ ਹੋਣ ਦੇ ਨਾਤੇ 'ਤੇ ਵੀ ਔਰ ਇੱਕ ਮਤਲਬ ਬੱਚੇ ਦੀ ਕੁਆਲਿਟੀ ਜੋ ਹੈ ਟੈਲੈਂਟ ਹੈ ਉਹਨੂੰ ਬਾਹਰ ਲਿਆਉਣ ਦੇ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੜਾ ਵਧੀਆ ਲੱਗਦਾ ਹੈਗਾ ਕਿ ਇੱਕ ਪਰਿਵਾਰ ਦਾ ਕੋਈ ਬੱਚਾ ਸਦੱਸਿਆ ਸਾਡਾ ਮਤਲਬ ਅੱਗੇ ਵੱਧ ਰਿਹਾ ਹੈਗਾ ਅੱਛਾ ਲੱਗ ਰਿਹਾ ਜੀ ਬਹੁਤ ਖੁਸ਼ੀ ਹੋ ਰਹੀ ਹੈ ਸਾਰੀ ਰਾਤ ਤੇਰਾ ਤੱਕ ਨੀ ਯਾਰਾ ਤਾਰਿਆਂ ਤੋਂ ਪੁੱਛ ਚੰਨ ਵੇ
ਕਿੰਨੀ ਕੁ ਅੱਗੇ ਜਾਣ ਦੀ ਉਮੀਦ ਹੈ ਕਿ ਮੈਂ ਚੱਲ ਜਾਣਾ ਅੱਗੇ ਤੱਕ? ਬਾਕੀ ਹੁਣ ਇੱਥੇ ਤੱਕ ਆ ਗਏ ਤਾਂ ਹੁਣ ਪੂਰੀ ਅੱਗੇ ਤੱਕ ਜਾਵਾਂਗੇ। ਬਹੁਤ ਸ਼ੁਕਰੀਆ, ਥੈਂਕ ਯੂ। ਸੋ JLPL ਗਾਉਂਦਾ ਪੰਜਾਬ ਇੱਕ ਪਿੰਡ ਇੱਕ ਕਲਾਕਾਰ ਦੇ ਅੱਜ ਬਠਿੰਡਾ ਆਡੀਸ਼ਨ ਸੀਗੇ, ਉਹ ਜੋ ਖਤਮ ਹੋ ਚੁੱਕੇ ਨੇ। ਸਾਡੇ ਨਾਲ ਡਾਇਰੈਕਟਰਸ ਨੇ ਜਰਨੈਲ ਕੁਮਾਰ ਜੀ ਅਤੇ ਮਹਿਤਾਬ ਚੌਹਾਨ ਜੀ। ਤਾਂ ਸਰ, ਅੱਜ ਬਠਿੰਡਾ ਸ਼ਹਿਰ ਪਹੁੰਚੇ ਸੀ, ਮਲਵਈਆਂ ਨੇ ਕਿਵੇਂ ਦਾ ਹੁਨਰ ਦਿਖਾਇਆ ਅਤੇ ਕੀ ਲੱਗਦਾ ਕਿ ਕਿੰਨਾ ਕੁ ਹੁਨਰ ਇੱਥੋਂ ਇਕੱਠਾ ਕਰਕੇ ਲੈ ਚੱਲੇ? ਸੋ ਅੱਜ ਜੋ ਸਾਨੂੰ ਉਮੀਦ ਸੀ ਕਿ ਬਠਿੰਡੇ ਤੋਂ ਸਾਨੂੰ ਉੱਦਾਂ ਦਾ ਫੋਕ ਟੈਲੈਂਟ ਮਿਲੇਗਾ, ਹਾਈ ਪਿੱਚ 'ਤੇ ਗਾਉਣ ਵਾਲੇ ਬੱਚੇ ਮਿਲਣਗੇ, ਪਰ ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਇਹਦੇ 'ਚ ਸਾਰਾ ਦੇਖਿਆ ਕਿ ਬਠਿੰਡੇ ਵਾਲੇ ਵੀ ਹੁਣ ਪੂਰੀ ਮਤਲਬ ਸਿੱਖ ਕੇ ਗਾਇਕੀ ਗਾਉਣ ਲੱਗ ਗਏ। ਪਰ ਇਹ ਵਧੀਆ ਗੱਲ ਹੈ, ਇਹ ਵਧੀਆ ਸੈਨ ਹੈਗਾ ਆਉਣ ਵਾਲੀ ਪੀੜ੍ਹੀਆਂ ਵਾਸਤੇ ਕਿ ਹਰੇਕ ਤਰ੍ਹਾਂ ਦੇ ਮਤਲਬ ਇਲਾਕੇ ਦੇ ਵਿੱਚ ਬੱਚੇ ਅੱਜ ਕੱਲ੍ਹ ਸਿੱਖਦੇ ਆ, ਸੰਗੀਤ ਸਿੱਖਦੇ ਆ, ਅਕੈਡਮੀਆਂ ਜਾ ਕੇ ਸਿੱਖਦੇ ਆ, ਆਪਣੇ ਟੀਚਰ ਸਾਹਿਬਾਨ ਤੋਂ ਸਿੱਖਦੇ ਆ। ਦੂਜੀ ਗੱਲ, ਸਾਨੂੰ ਅੱਜ ਇੱਥੋਂ ਹਰ ਤਰ੍ਹਾਂ ਦੀ ਬੰਦਗੀ ਮਿਲੀ, ਆਪਾਂ ਜਿਹਨੂੰ ਕਹਿ ਦਈਏ ਫੋਕ ਬੰਦਗੀ ਦੇ ਨਾਲ ਨਾਲ ਸਾਨੂੰ ਸਿੱਖੇ ਹੋਏ ਬੱਚੇ ਮਿਲੇ, ਟੇਲ ਸਾਨੂੰ ਯੂਨੀਕ ਐਂਟਰੀਆਂ ਮਿਲੀਆਂ ਇੱਥੇ। ਸਾਨੂੰ ਬਾਕੀ ਪਹਿਲੇ ਦੋ ਆਡੀਸ਼ਨਾਂ ਦੇ ਮੁਕਾਬਲੇ ਜ਼ਿਆਦਾ ਬੇਟੀਆਂ ਆਈਆਂ ਇੱਥੇ ਗਾਉਣ, ਔਰ ਵਧੀਆ ਆਪਣੇ ਫਨ ਦਾ ਮੁਜ਼ਾਹਰਾ ਕਰਕੇ ਗਈਆਂ। ਮਹਿਤਾਬ ਜੀ ਵੀ ਮੇਰੇ ਨਾਲ ਨੇ, ਇਹਨਾਂ ਨੇ ਵੀ ਪੂਰਾ ਸਾਰਾ ਦਿਨ ਦੇਖਿਆ। ਅਤੇ ਦੂਜੀ ਗੱਲ, ਅੱਜ ਦੇ ਆਡੀਸ਼ਨ ਦੇ ਵਿੱਚ ਪਿਛਲੇ ਆਡੀਸ਼ਨਾਂ ਦੇ ਮੁਕਾਬਲੇ ਉਤਸ਼ਾਹ ਹੋਰ ਜ਼ਿਆਦਾ ਸੀਗਾ, ਕਿਉਂਕਿ ਹੌਲੀ ਹੌਲੀ ਹੁਣ ਹੈਪ ਕ੍ਰੀਏਟ ਹੋਣ ਲੱਗੀ ਸ਼ੋਅ ਦੀ। ਸੋ ਅੱਜ ਅਸੀਂ DAV ਕਾਲਜ ਪਹੁੰਚੇ ਸੀ, ਤਾਂ ਜਿੱਥੇ ਕੰਟੈਸਟੈਂਟਸ ਤਾਂ ਆਏ, ਨਾਲ ਹੀ ਜਿਹੜੇ DAV ਕਾਲਜ ਦੇ ਸਟੂਡੈਂਟ ਸੀਗੇ ਮੈਂ ਦੇਖਿਆ, ਉਹ ਵੀ ਹੁਣੇ ਆਡੀਸ਼ਨ ਦੇਣ ਲਈ ਕਿ ਅਸੀਂ ਵੀ ਜਾਣਾ, ਤਾਂ ਉਹ ਵੀ ਆਏ, ਤਾਂ ਕਿਵੇਂ ਲੱਗਦਾ ਕਿ ਜਦੋਂ ਗਾਉਂਦਾ ਪੰਜਾਬ ਲਈ ਇੰਨੀ ਡੈਡੀਕੇਸ਼ਨ ਦੇਖਣ ਨੂੰ ਮਿਲੀ? ਅੱਜ ਵੀ ਗੋਟ ਲੋਟ ਆਫ ਵਾਕ ਇਨ ਆਡੀਸ਼ਨ, ਅੱਜ ਬਹੁਤ ਸਾਰੇ ਸੀਗੇ, ਤਾਂ ਹੀ ਅਨਫੋਰਚੁਨੇਟਲੀ ਮੈਨੂੰ ਆਈ ਵਾਜ਼ ਇਨ ਦ ਫੀਲਡ ਟੂਡੇ, ਮੈਂ ਇੱਥੇ ਜੱਜ ਪੈਨਲ 'ਚ ਨਹੀਂ ਬਹਿ ਸਕਿਆ, ਅਤੇ ਉਹ ਕੋਆਰਡੀਨੇਸ਼ਨ ਕਰਕੇ, ਕਿਉਂਕਿ ਇੰਨੇ ਕੰਟੈਸਟੈਂਟਸ ਆ ਰਹੇ ਨੇ, ਕੁਝ ਹਾਈਪ ਹੋਣ, ਜਿਵੇਂ ਅੰਕਲ ਨੇ ਕਿਹਾ ਨਾ, ਹਾਈਪ ਬਿਲਡ ਹੋ ਰਹੀ ਹੈ ਸਾਡੇ ਸ਼ੋਅ ਦੀ, ਅਤੇ ਲਗਭਗ ਮੇਰੇ ਖਿਆਲ ਨਾਲ 300-400 ਅਸੀਂ ਜਣਾ ਦੇਖ ਲਿਆ ਅੱਜ, ਐਂਡ ਵੀ ਜਸਟ ਓਨਰਡ ਹੈ ਨਾ ਕਿ ਅਸੀਂ ਪਲੈਟਫਾਰਮ ਦੇ ਸਕ ਰਹੇ ਹਾਂ, ਕਿਉਂਕਿ ਐਵਰੀਬਡੀ ਦੈਟ ਕਮਸ ਹੇਅਰ ਉਹ ਐਪਰੀਸ਼ੀਏਟ ਕਰਦਾ ਕਿ ਹੈ ਨਾ, ਚਾਹੇ ਉਹ ਲਿਰਿਸਿਸਟ ਮੀਟ ਹੀ ਕਿਉਂ ਨਾ, ਕਿਉਂਕਿ ਸਾਰੇ ਲਿਰਿਸਿਸਟ ਹੈ ਨਾ, ਦੇ ਹੈਵ ਐਪਰੀਸ਼ੀਏਟਡ ਅੰਕਲ, ਦੇ ਹੈਵ ਐਪਰੀਸ਼ੀਏਟਡ ਜੇਲ ਪ੍ਰੋਡਕਸ਼ਨ, ਕਿ ਤੁਸੀਂ ਹੈ ਨਾ ਐਡਾ ਵੱਡਾ ਮੁੱਦਾ ਖੜਾ ਕੀਤਾ ਕਿ ਹੈ ਨਾ ਲਿਰਿਸਿਸਟ ਨੂੰ ਕੋਈ ਨਹੀਂ ਕੇਟਰ ਕਰਦਾ। ਸੋ ਵੀ ਜਸਟ ਗਲੈਡ ਕਿ ਸ਼ੋਅ ਨੂੰ ਹੈ ਨਾ ਉੰਨੀ ਰਿਸਪੈਕਟ ਹੁਣ ਮਿਲਣ ਲੱਗ ਪਈ, ਜਿੰਨਾ ਸਾਡੇ ਦਿਮਾਗ 'ਚ ਤਾਂ ਆਲਰੇਡੀ ਹੈਗਾ। ਬਹੁਤ ਧੰਨਵਾਦ ਕਿ ਤੁਸੀਂ ਸਾਡਾ ਹੌਸਲਾ ਬੁਲੰਦ ਕੀਤਾ, ਸੋ ਧੰਨਵਾਦ ਤੁਹਾਡੀ ਟੀਮ ਦਾ ਵੀ, ਤੁਸੀਂ ਸਵੇਰ ਦੇ ਲੱਗੇ ਹੋਏ ਹਰ ਤਰ੍ਹਾਂ ਦੀ ਚੀਜ਼ ਨੂੰ ਕਵਰ ਕਰਨ, ਦਾ ਅਨਮਿਊਟ ਦੀ ਟੀਮ ਨੂੰ, ਸੋ ਬਹੁਤ ਬਹੁਤ ਧੰਨਵਾਦ JL ਪ੍ਰੋਡਕਸ਼ਨ ਵੱਲੋਂ, JLPL ਗਾਉਂਦਾ ਪੰਜਾਬ ਸ਼ੋਅ ਵੱਲੋਂ, ਅਤੇ ਮੇਰੇ ਅਤੇ ਮਹਿਤਾਬ ਚੌਹਾਨ ਵੱਲੋਂ। ਮਹਿਤਾਬ, ਸੋ ਆਖਰੀ ਕੁਐਸਚਨ, ਕੀ ਲੁਧਿਆਣੇ 'ਚ ਹੁਣ ਕੀ ਉਮੀਦ ਹੈ, ਲੁਧਿਆਣੇ ਜਾਣਾ ਹੁਣ ਆਪਾਂ? ਵੀ ਜਸਟ ਗਲੈਡ ਕਿ ਇੰਨੇ ਕੰਟੈਸਟੈਂਟਸ ਆ ਰਹੇ ਨੇ, ਕਿਉਂਕਿ ਇਟ ਇਜ਼ ਨੀਡਿਡ, ਇਹ ਸਾਨੂੰ ਪਤਾ ਲੱਗ ਰਿਹਾ ਕਿ ਯਾਰ ਕੋਈ ਐਡਾ ਵਿਹਲਾ ਨਹੀਂ ਗਾ, 400 ਜਣਾ ਐਡਾ ਵਿਹਲਾ ਨਹੀਂ ਗਾ ਕਿ ਇੱਥੇ ਆ ਕੇ ਨਾ ਘੰਟਾ ਲਾਈਨ 'ਚ ਖੜੇ ਹੈ ਨਾ, ਵੇਟ ਕਰੇ ਕਿ ਮੈਂ ਆਪਣਾ ਟੈਲੈਂਟ ਸ਼ੋਕੇਸ ਕਰਾਂ। ਸੋ ਵੀ ਆਰ ਗਲੈਡ, ਅਤੇ ਆਈ ਹੋਪ ਲੁਧਿਆਣਾ ਵੀ ਐਵੇਂ ਹੀ ਹੋਵੇ। ਸੋ JLPL ਗਾਉਂਦਾ ਪੰਜਾਬ ਸ਼ੋਅ ਨਾ ਆਪਣਿਆਂ ਦਾ ਸ਼ੋਅ ਲੱਗਦਾ, ਆਪਣਿਆਂ ਦਾ ਸ਼ੋਅ ਹੈ, ਕਿਉਂਕਿ ਬਹੁਤ ਨੇੜਤਾ ਹੈਗੀ, ਮਤਲਬ ਕੋਈ ਜ਼ਿਆਦਾ ਗੈਪ ਨਹੀਂ ਹੈਗਾ ਵਿਚਾਲੇ, ਕੋਈ ਜ਼ਿਆਦਾ ਡੋਰ ਨਹੀਂ ਹੈਗੇ ਜਿਹਨਾਂ ਨੂੰ ਖੁਲਵਾ ਕੇ ਜਾਣਾ ਪੈਂਦਾ, ਕਿ ਇਹ ਨਾ ਪ੍ਰੋਫੈਸ਼ਨਲ ਇਨਵਾਇਰਮੈਂਟ ਨਹੀਂ ਹੈ। ਜਦੋਂ ਕੋਈ ਇੱਥੇ ਐਂਟਰ ਕਰਦਾ, ਓਬਵੀਅਸਲੀ ਤੁਸੀਂ ਆਡੀਸ਼ਨ ਦਾ ਸੋਚਦੇ ਹੋ ਤਾਂ ਐਂ ਡਰਦਾ ਹੈ ਨਾ ਬੰਦਾ, ਨਰਵਸ ਹੁੰਦਾ। ਸੋ ਦਿਸ ਇਜ਼ ਨੋਟ ਅ ਪ੍ਰੋਫੈਸ਼ਨਲ ਇਨਵਾਇਰਮੈਂਟ, ਇਹ ਮਹਿਫਿਲ ਹੈ, ਇਹ ਮੈਂ ਵਰਡ ਪਹਿਲਾਂ ਵੀ ਯੂਜ਼ ਕੀਤਾ, ਮਹਿਫਿਲ ਹੈ, ਜਿੱਥੇ ਬੰਦੇ ਦਾ ਕੋਨਫੀਡੈਂਸ ਇੰਨਾ ਬੂਸਟ ਹੁੰਦਾ ਕਿ ਮੇਰੇ ਦੋਸਤ ਹੀ ਬੈਠੇ ਨੇ ਯਾਰ, ਹੈ ਨਾ, ਆਪਾਂ ਵਧੀਆ ਗਾਉਂਦੇ ਹਾਂ, ਕੁਛ ਮਰਜ਼ੀ ਹੋਊਗਾ ਦੇਖਿਆ ਜਾਊਗਾ। ਸੋ ਉਹਦੇ ਲਈ ਦੈਟ ਇਜ਼ ਵਾਟ ਵੀ ਸਟ੍ਰਾਈਵ ਫੋਰ, ਅਤੇ ਦੈਟ ਇਜ਼ ਵਾਟ JL ਪ੍ਰੋਡਕਸ਼ਨ ਐਂਡ JLPL ਗਾਉਂਦਾ ਪੰਜਾਬ ਸਟੈਂਡਸ ਫੋਰ। ਥੈਂਕ ਯੂ ਸਰ। ਸੋ JLPL ਗਾਉਂਦਾ ਪੰਜਾਬ ਇੱਕ ਪਿੰਡ ਇੱਕ ਕਲਾਕਾਰ ਦੇ ਅੱਜ ਦੇ ਆਡੀਸ਼ਨਸ ਲੈ ਕੇ ਅਸੀਂ ਆਏ ਸੀ ਬਠਿੰਡਾ ਸ਼ਹਿਰ ਦੇ DAV ਕਾਲਜ 'ਚ, ਤਾਂ ਅੱਜ ਦੇ ਆਡੀਸ਼ਨਸ ਇੱਥੇ ਖਤਮ ਹੁੰਦੇ ਨੇ। ਦਿਨ ਕਾਫੀ ਚੰਗਾ ਰਿਹਾ, ਅਤੇ ਇੱਥੇ ਜਿਹੜੇ ਕੰਟੈਸਟੈਂਟਸ ਪਹੁੰਚੇ ਸੀ ਉਹਨਾਂ ਨੇ ਵੀ ਕਾਫੀ ਰੌਣਕਾਂ ਲਾਈਆਂ। ਇੱਕ ਹੋਰ ਗੱਲ ਦੇਖਣ ਨੂੰ ਮਿਲੀ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਵੀ ਕਾਫੀ ਇੱਥੇ ਫੈਨਸ ਦੇਖਣ ਨੂੰ ਮਿਲੇ, ਜਿਹੜੇ ਆਡੀਸ਼ਨਸ ਦੇਣ ਲਈ ਆਏ ਸੀ, ਅਤੇ ਉਹਨਾਂ ਨਾਲ ਗੱਲਬਾਤ ਵੀ ਹੋਈ, ਜੱਜਸ ਨਾਲ ਵੀ ਗੱਲਬਾਤ ਹੋਈ। ਤਾਂ ਇਹ ਸੀ ਬਠਿੰਡਾ ਸ਼ਹਿਰ, ਜਿੱਥੇ ਬਠਿੰਡੇ ਵਾਲਿਆਂ ਨੇ ਤਾਂ ਆਪਣਾ ਹੁਨਰ ਹੁਣ ਵਿਖਾਤਾ, ਹੁਣ ਅੱਗੇ ਵਾਰੀ ਹੈ ਲੁਧਿਆਣੇ ਦੀ, ਤਾਂ ਮਿਲਦੇ ਹਾਂ ਲੁਧਿਆਣੇ।